ਹਾਂਜੀ ਮਾਸ਼ਾਅੱਲਾ ਹੈ ਭਾਈ ਰਣੀਆਂ ਬੱਕਰੀਆਂ ਆਈ ਗਈਆਂ ਨੇ, ਚੱਕ ਨਹੀਂ ਸਕਦੇ ਹੋ ਭਾਈ ਰੋ, ਕੱਲ੍ਹ ਦੇ ਇੰਤਜ਼ਾਰ ਕਰਦੇ ਮੇਰੇ ਬੱਕਰੀਆਂ ਵਾ, ਅਤੇ ਨੈਕਸਟ ਤੁਸੀਂ ਤਾਂ ਦੱਸਣੀਆਂ ਬੱਕਰੀਆਂ ਫਿਰ ਸਾਰੀਆਂ। ਹਾਂਜੀ ਮਾਸ਼ਾਅੱਲਾ ਹੈ ਬੱਕਰੀ, ਚੈੱਕ ਕਰੀ ਸਕਦੇ ਹੋ, ਮਾਸ਼ਾਅੱਲਾ ਬਹੁਤ ਪਿਆਰੀ ਹੈ। ਬਿਲਾਹੀ ਮੈਨੂੰ ਸ਼ੇਤਵਾਨ ਆ ਜੀ, ਬਿਸਮਿਲ੍ਲਾਹਿ ਰਹਿਮਾਨ ਰਹੀਮ। ਹਾਂਜੀ ਮਾੜੀਆਂ ਭੈਣਾਂ ਭਰਾਵਾਂ, ਉਮੀਦ ਕਰਨਾ ਸੋ ਠੀਕ ਸੋ ਸੋ ਤੱਕ ਫੈਮਿਲੀ ਯੂਟਿਊਬ ਚੈਨਲ ਸ਼ਾਨਦਾਰ। ਹਾਂਜੀ ਅੱਗੇ ਕੋਈ ਵਿਲਾਗ ਆ ਕਿਹਨੇ ਬਾਰੇ ਲਾਇਆ ਸੀ, ਅੱਜ ਕੋਈ ਨਿਊ ਵਿਲਾਗ ਹੈ, ਅੱਜ ਫਾਰਮ ਨੇ ਮੁਤਲਕਾ ਵਿਲਾਗ ਹੈ। ਇਹ ਹੈ ਕਿ ਬੱਕਰੀਆਂ ਦਾ ਫਾਰਮ ਤੁਸੀਂ ਛੋਟਾ ਕੋਈ ਫਾਰਮ ਹੈ ਬੱਕਰੀਆਂ ਦਾ ਤਾਂ ਉਸ ਨਾਲ ਵਿਜ਼ਿਟ ਕਰਾ ਸਕਦੇ, ਇਨਸ਼ਾਅੱਲਾ ਚੈੱਕ ਕਰੇ ਮੁਕੰਮਲ ਸੁਣੀ ਦੱਸਾਂ, ਫਾਰਮ ਬੱਕਰੀਆਂ ਸਾਰੀਆਂ ਚੈੱਕ ਕਰਾ ਸਕਦਾ, ਕਿਹੜੀ ਕਿਹੜੀ ਨਸਲ ਦੀ ਬੱਕਰੀ ਹੈ, ਅਤੇ ਲਾਜ਼ਮੀ ਚੈੱਕ ਕਰਨਾ ਕਿ ਸ਼ੇਅਰ ਕਰਨਾ। ਅਤੇ ਜਿਹੜੇ ਭਾਈ ਦਾ ਕੰਮ ਕਰਨੇ, ਪਹਿਲੇ ਤਾਂ ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਅਸੀਂ ਗੱਲਬਾਤ ਕਰਾਉਣੇ ਹਾਂ, ਤਾਂ ਫਿਰ ਇਨਸ਼ਾਅੱਲਾ ਅਸੀਂ ਨੈਕਸਟ ਬੱਕਰੀਆਂ ਵੀ ਦੱਸਣੇ ਹਾਂ, ਤਾਂ ਫਾਰਮ ਨੂੰ ਵਿਜ਼ਿਟ ਇਨਸ਼ਾਅੱਲਾ ਮੁਕੰਮਲ ਸੀ ਕਰਾ ਸਕਦਾ ਜੀ। ਹੁਣ ਜਿਹੜੇ ਕੋਈ ਭਾਈ ਦਾ ਕੰਮ ਕਰਨੇ ਪੈਣ, ਅਸੀਂ ਗੱਲਬਾਤ ਕਰਾਉਣੇ ਹਾਂ, ਕਿੰਨਾ ਅਰਸਾ ਆਈ ਜਾਣੇ, ਕਿੰਨੀ ਉਹਨਾਂ ਦੀ ਉਮਰ ਹੈ, ਕਿੰਨਾ ਅਰਸਾ ਬਈ ਇੱਥੇ ਕੰਮ ਕਰਨੇ ਰਹੇ, ਤਾਂ ਅੱਗੇ ਬਈ ਕਿੰਨਾ ਅਰਸਾ ਇਸ ਫਾਰਮ ਨੇ ਮੁਲਕਾ ਇੰਨਾ ਕੰਮ ਕੀਤਾ, ਸਾਰੀ ਮਲੂਮਾਤ ਇਹਨਾਂ ਕੇ ਹੁੰਦੇ ਹਾਂ, ਚਲੋ ਇਹਨਾਂ ਮੁਲਾਕਾਤ ਸੁਣੀ ਕਰਾਉਣੇ ਹਾਂ। ਅਸਲਾਮ ਵਾਲੇਕੁਮ। ਹਾਂਜੀ ਕੀ ਹਾਲ ਹੈ, ਠੀਕ ਹੋਣਾ ਜੀ? ਠੀਕ ਠਾਕ, ਖੈਰੀਅਤ ਹੈ? ਠੀਕ ਠਾਕ। ਪਹਿਲੇ ਤਾਂ ਤਾਰਫ ਕਰੋ ਇਹਨੇ ਸਾਰੇ ਬੰਦੇ ਆਪਣਾ। ਮਾੜਾ ਨਾ ਉਸਮਾਨ ਮਾਲਕ ਅਤੇ ਕਾਰਨ ਮੁੱਠੀ ਢਾਲੀ ਦਾ, ਪਹਿਲਾਂ ਦੋਵੇਂ ਤਰ੍ਹਾਂ ਜਾ ਕੰਮ ਕੀਤਾ, ਅਤੇ ਫਿਰ ਮੁੜਦਾ ਨਾ ਚਾਚੇ ਰਾਮ ਕੋਲ ਕੰਮ ਕਰਨੇ, ਦੋ ਤਿੰਨ ਮਹੀਨੇ ਹੋਈ ਹੈ। ਠੀਕ ਹੈ, ਕਹਿੰਦੇ ਹੋ ਕਿੰਨਾ ਅਰਸਾ ਆਈ ਆ ਕੰਮ ਕਰਨੇ ਹੋ? ਕੰਮ ਹੋਈ ਆ 10-12 ਸਾਲ ਕੰਮ ਕਰਨੇ ਹੋਈ ਹੈ। ਸਹੀ ਹੈ, 10-12 ਸਾਲ ਹੋਈ ਹੈ ਇਹਨੇ, ਤੇ ਸਕੂਲ ਛੋੜ ਦਿੱਤਾ ਸੀ ਵੇਲੇ ਸਿਰੇ ਨਾਲ ਹੀ? ਹਾਂ ਸਕੂਲ ਛੋੜ ਦਿੱਤਾ, ਹਾਲਾਤ ਲੈਣੇ ਸਨ ਠੀਕ ਬਾਈ। ਠੀਕ ਹੈ, ਹਾਲਾਤ ਨਹੀਂ ਠੀਕ, ਇਸ ਵਜ੍ਹਾ ਕੰਮ ਸ਼ੁਰੂ ਸਾਂ ਕਰੀਂ ਦਾ, ਤਾਂ ਇਹ ਬੱਕਰੀਆਂ ਨਾਲ ਕੰਮ ਕਰਨੇ ਰਹੋ ਜੀ? ਪਹਿਲਾਂ ਮੈਂ ਦੋ ਤਰੇ ਫਾਰਮਾਂ ਭਰਿਆ, ਤਾਂ ਫਿਰ ਮੁੜੇ ਤਾਂ ਚਾਚੇ ਰਾਮ ਲਾ ਜਾਂਦਾ, ਫਿਰ ਇੱਥੇ ਹੁਣ ਕੰਮ ਕਰਨਾ, ਤਾਂ ਇਹ ਹਾਲ ਤਿਆਰ ਕੀਤਾ ਬੱਕਰੀਆਂ ਵਾਸਤੇ। ਠੀਕ ਹੈ, ਇਹ ਹਾਲ ਤਿਆਰ ਹੋਇਆ, ਤਾਂ ਇਸਨੇ ਉੱਪਰ ਲੱਕੜੀ ਨਾਲ ਛੱਤ ਬਾਸਣ, ਹਲੇ ਛੱਤ ਨੇ ਪਾਇਆ, ਹਲੇ ਨਹੀਂ ਪਾਇਆ, ਤਾਂ ਇਹ ਖੁੱਲੀਆਂ ਤਿਆਰ ਕੀਤੀਆਂ ਨੇ। ਠੀਕ ਹੈ, ਖੁੱਲੀਆਂ ਜੇ ਬੰਡਾ ਪਾਉਣੇ ਹੋ, ਕਿੰਨੇ ਟਾਈਮ ਬੰਡਾ ਪਾਉਣੇ ਹੋਏ? ਇਹ ਦੋ ਟਾਈਮ, ਸਵੇਰ ਸ਼ਾਮੀ। ਸਵੇਰ ਕਿਹੜਾ ਬੰਡਾ ਇਸਤੇਮਾਲ ਕਰਨੇ ਹੋ? ਦੇਸੀ ਬੰਡਾ। ਦੇਸੀ ਬੰਡਾ ਤਾਂ ਮੂੜੀਏ ਨਾਲ ਪੋਸ਼ੋ ਵੀ ਬਣੇ ਹੋ? ਆਪੋ ਵੀ ਬਣੇ। ਸਹੀ ਹੈ, ਸਵੇਰ ਸ਼ਾਮ ਦੋ ਟਾਈਮ ਸਿਰਫ? ਦੋ ਟਾਈਮ। ਠੀਕ ਹੈ, ਦੋ ਟਾਈਮ ਬਣੇ ਹੋ, ਤੇ ਬਾਕੀ ਬੱਕਰੀਆਂ ਦੋ ਟਾਈਮ ਨਹੀਂ ਬੰਡਾ ਬਣੇ, ਤਾਂ ਖੋਲੇ ਛੋਲੇ ਵੀ ਐਵੇਂ ਕੋਈ ਨਹੀਂ ਜੀ? ਖੋਲਣੇ ਵੀ ਆ, ਖੋਲਣੇ ਹੋ, ਸਹੀ ਹੈ। ਤੇ ਅਗਰ ਹੁਣ ਦਾ ਕਨੈਕਸ਼ਨ ਕੱਪਣ ਗਈ ਹੈ, ਤਾਂ ਤੁਸੀਂ ਤਾਂ ਖੋਲਣੇ ਹੋ, ਵੈਸੇ ਓਵਰਆਲ ਵੀ ਖੋਲਣੇ ਹੋ ਜਾਂ ਪੱਕੀਆਂ ਬੱਝੀਆਂ ਰਹਿਣੀਆਂ? ਨਾ ਖੋਲੇ ਆ, ਖੋਲਣੇ ਹੋ, ਸਵੇਰ ਬੰਡਾ ਬਾਈ ਸੋ ਖੋਲੀ ਛੁੰਨੇ ਹੋ, ਤੇ ਸ਼ਾਮੀ ਨਾਲ ਮੁੜੀ ਘਰ ਆਛੀਆਂ, ਫਿਰ ਬੰਡਾ ਬਣੇ ਹੋ। ਠੀਕ ਹੈ, ਤਾਂ ਇਹ ਕੋਈ ਬਿਮਾਰ ਸ਼ਮਾਰੀ ਵਿੱਚ ਬੱਕਰੀਆਂ ਹੋਣੀਆਂ ਨਹੀਂ ਆ? ਕੋਈ ਨਹੀਂ, ਕੋਈ ਦੋ ਹੋਈਆਂ ਸਨ, ਤਾਂ ਫਿਰ ਅੱਲਾ ਕਰੇ ਠੀਕ ਹੋਈ, ਠੀਕ ਹੋਈ ਗਈਆਂ, ਦਵਾਈ ਸ਼ਵਾਈ ਦਿੱਤੀ ਹੈ, ਠੀਕ ਹੋਈ ਗਈਆਂ, ਇੱਧਰ ਕਮਯਾਬ ਨੇ ਬੱਕਰੀਆਂ ਜਾਂ ਨਹੀਂ? ਬੱਕਰੀਆਂ ਬਾਕੀ ਬੱਕਰੀਆਂ ਬਾੜੀ ਗਈਆਂ, ਇਨਸ਼ਾਅੱਲਾ ਅਸੀਂ ਚੈੱਕ ਕਰਾਉਣੇ ਆ। ਤੇ ਇਹ ਭਾਈ ਰੋ ਇਹ ਗੱਲ ਲੈਣੇ ਕਿ ਮੈਂ ਕਾਫੀ ਅਰਸਾ ਆਈ ਗਿਆ ਕੰਮ ਸਟਾਰਟ ਕੀਤੇ, ਕਿਉਂਕਿ ਛੋਟੀ ਜਿਹੀ ਉਮਰ ਸੀ, ਮੁੜੀ ਛੋੜ ਦਿੱਤਾ ਸੀ ਸਕੂਲ, ਤਾਂ ਮੁੜੀ ਇਸ ਕੰਮੇ ਪਈ ਗਿਆ, ਤਾਂ ਫਾਰਮ ਹੈ ਅੱਗੇ ਦੋ ਤਿੰਨ ਚਾਰ ਫਾਰਮ ਹੀ ਕੰਮ ਕੀਤਾ, ਤਾਂ ਮੁੜੀ ਇਹ ਸਾਰਾ ਸਮਝੋ ਆਪਣਾ ਹੀ ਫਾਰਮ ਹੈ, ਚਾਚੂ ਰਾਣਾ ਦਾ ਮੁੜੀ ਹੈ ਨਾ, ਇੱਥੇ ਆਈ ਗਏ ਨਾ, ਤਾਂ ਮਾਸ਼ਾਅੱਲਾ ਇਹ ਬੱਕਰੀਆਂ ਦੇਖਭਾਲ ਕਰਨੇ, ਸਹੀ ਮਿਹਨਤ ਕਰਨੇ ਪੈਣ। ਕਿੰਨੀਆਂ ਬੱਕਰੀਆਂ ਨਾਲ? ਬੱਕਰੀਆਂ 15। 15 ਬੱਕਰੀਆਂ, ਠੀਕ ਹੈ, ਘਲੇ ਸੰਭਾਲੀਆਂ? ਸਹੀ ਹੈ, ਇਹਨਾਂ ਦੀਆਂ ਬੱਕਰੀਆਂ 15 ਬੱਕਰੀਆਂ, ਤਾਂ ਇਹਨਾਂ ਘਲੀਆਂ ਸੰਭਾਲੀਆਂ, ਸੁਬਾਹ ਬੰਡਾ ਬਣੇ ਮੁੜੀਏ ਖੋਲੇ ਨੇ, ਅਤੇ ਧਾਰਾ ਸ਼ਾਰਾ ਲਾਉਣੇ ਨੇ, ਤਾਂ ਮੁੜੀਏ ਵਾਪਸ ਸ਼ਾਮੀ ਫਿਰ ਆਉਣੇ ਨੇ, ਫਿਰ ਮੁੜੀਏ ਨੇ ਬੰਡਾ ਸ਼ੰਡਾ ਬਾਹੀਏ, ਅਤੇ ਫਿਰ ਲੈ ਜਾਣੇ ਘਰ। ਘਰ ਜਾਣੇ ਹੋ ਇੱਥੇ ਰਹਿਣੇ ਹੋ? ਦੱਸੋ ਨੇ ਨਾ, ਘਰ ਕਿਵੇਂ ਲੈਣੇ ਹੋ? ਇੱਥੇ ਟਿਕੇ ਰਹੇ ਆ ਰੋਣਾ?
ਠੀਕ ਹੈ, ਆਉਣੇ ਨਹੀਂ ਇੱਥੇ ਨਾ ਰਹਿਣੇ, ਵੈਸੇ ਕਮਰੇ ਐਨ ਇੱਥੇ ਇੰਨੀ ਸਹੂਲਤ ਦਿੱਤੀ ਵੀ ਹੈ ਨਾਲ ਐਨ ਕਮਰੇ, ਲੇਕਿਨ ਆਉਣੇ ਅਸਾਂ ਘਰ ਜਾਣਾ ਜ਼ਰੂਰੀ ਹੈ, ਘਰ ਜਾਣੇ ਤਾਂ ਉਹ ਇੱਥੇ ਰਾਤੀ ਨਹੀਂ ਦੇਣੇ, ਸੁਬਾਹ ਸਵੇਲੇ ਆਸ਼ਨੇ ਮੁੜੀ ਬੱਕਰੀਆਂ ਖੋਲ੍ਹ ਲੈਣ, ਬੰਡਾ ਸ਼ੰਡਾ ਬਾਈਏ ਫਿਰ ਖੋਲ੍ਹ ਲੈਣ, ਅਤੇ ਫਿਰ ਮੁੜੀ ਸ਼ਾਮੀ ਸ਼ਨੇਨ ਫਿਰ ਬੰਡਾ ਬਾਈਏ ਫਿਰ ਬੰਨੀਏ ਫਿਰ ਇਹ ਘਰ ਜਾਣੇ, ਬਾਕੀ ਹੋਰ ਆਲੇ ਮਕਾਨਾਂ ਵੀ ਦੇਖਭਾਲ ਨਾਲ ਕਰਨੇ, ਤਾਂ ਇਹ ਬਾਗ ਹੈ ਨਾਲ, ਅਤੇ ਇਸ ਨਾਲ ਵੀ ਸਾਫ਼ ਸਫਾਈ ਇਹਨਾਂ ਖਿਆਲ ਰੱਖਣੇ, ਤਾਂ ਕੁੱਕੜ ਸ਼ੁੱਕੜ ਚੀਤੇ ਵੀ ਰੱਖੇ ਨੇ ਬੜੇ, ਹਾਂ ਇਹ ਫਿਰਨੇ ਫਿਰਨੇ ਚੈੱਕ ਕਰੀ ਸਕਦੇ ਹੋ, ਤਾਂ ਹੁਣ ਇਨਸ਼ਾਅੱਲਾ ਤੁਸੀਂ ਨੈਕਸਟ ਬੱਕਰੀਆਂ ਸਾਰੀਆਂ ਦੱਸਾਂ ਭਾਈ ਨੂੰ ਚੈੱਕ ਕਰਾ ਸਕਦੇ, ਬੱਕਰੀਆਂ ਕਿੰਨੇ, ਬਰੋਟੇ ਕਿੰਨੇ ਨੇ, ਬਾਕੀ ਕੋਈ ਲੇਲੇ ਲੂਲੇ ਵੀ ਰੱਖੇ ਨੇ, ਆ ਕੁਰਬਾਨੀਆਂ ਲੇਲੇ ਨੇ ਉਹ ਵੀ ਰੱਖੇ ਹੋਏ ਨੇ, ਤਾਂ ਉਹ ਇਨਸ਼ਾਅੱਲਾ ਤੁਸੀਂ ਚੈੱਕ ਕਰਾਉਣੇ ਆ, ਚੈੱਕ ਕਰੇ। ਹਾਂਜੀ ਆਈ ਗਈਆਂ ਬੱਕਰੀਆਂ ਮਾਸ਼ਾਅੱਲਾ, ਇਹ ਚੈੱਕ ਕਰੀ ਸਕਦੇ ਹੋ ਬੱਕਰੀਆਂ, ਨਾਲ ਲੇਲੇ ਵੀ ਬੜੇ ਨੇ। ਹਾਂਜੀ ਆ ਭਾਈ ਰਾਮ ਬੱਕਰੀਆਂ ਮੰਡਾ ਪਾਉਣੇ ਨੇ ਤਾਂ ਤੁਸੀਂ ਦੱਸਣੇ ਆ, ਚੈੱਕ ਕਰੇ ਬਣੇ ਮੈਨੂੰ ਭਾਈ ਨੂੰ ਬੰਡਾ ਬੱਕਰੀ। ਮਾਸ਼ਾਅੱਲਾ ਚੈੱਕ ਕਰੋ, ਕਾਫੀ ਬੜਾ ਹਾਲ ਹੈ ਬੱਕਰੀਆਂ ਵਾਸਤੇ, ਮੈਂ ਹੋਰ ਵੀ ਆਉਣੀਆਂ ਬੱਕਰੀਆਂ। ਹਾਂਜੀ ਆ ਭਾਈ ਨਾ ਬੰਡਾ ਬਾਈ ਲਿਆਉਣ, ਇਨਸ਼ਾਅੱਲਾ ਇਹਨਾਂ ਕੋਲ ਪੁੱਛਣੀਆਂ ਬੱਕਰੀਆਂ ਸੋ ਕਿਹੜੀਆਂ ਕਿਹੜੀਆਂ ਰੱਖੀਆਂ, ਕਿਹੜੀ ਕੋਈ ਨਸਲ ਹੈ ਜੋ ਮਤਲਬ ਬੱਕਰੀਆਂ ਨੇ, ਤਾਂ ਇਨਸ਼ਾਅੱਲਾ ਚੈੱਕ ਕਰਾ ਸਨ। ਹਾਂਜੀ ਪਹਿਲੇ ਤਾਂ ਇਹ ਦੱਸੋ ਇਹਨੇ ਕੀ ਬੱਕ ਪਾਏ? ਨਿੱਕੇ ਨਹੀਂ ਸੋਚਣਾ ਤੁਸੀਂ ਇੱਥੇ ਜਾਣਾ ਰੱਖਿਆ ਹੀ ਨਹੀਂ ਸਹੀ, ਤਾਂ ਬੜੇ ਵੀ ਨਾਲ ਆਈ ਗਏ, ਰੋਲਾ ਆਈ ਗਿਆ ਸੀ ਨਾ। ਚੱਲ ਤਾਂ ਇਹ ਬੱਕਰੀਆਂ ਦੱਸੋ ਕਿਹੜੀਆਂ ਕਿਹੜੀਆਂ ਨਸਲ ਨਹੀਂ ਰੱਖੀ ਹੈ ਬੱਕਰੀ, ਪੌੜੀ ਹੈ ਦੱਸੋ ਪੌੜੀ ਹੈ। ਰਾਜਨਪੁਰੀ ਨੇ ਬੱਕਰੀ ਦੱਸੋ ਕਿਰੇ ਕਿਰੇ, ਬਰਬਰੀ ਕਿਹੜੀ ਹੈ, ਰਾਜਨਪੁਰੀ ਕਿਹੜੀ ਹੈ, ਤੇ ਚੀਨੀ ਕਿਹੜੀ ਹੈ? ਠੀਕ ਹੈ ਇਹ ਨਾਲ ਵੀ ਜਿਹੜੀ ਇਹ ਚੀਨੀ ਹੈ, ਰਾਜਨਪੁਰੀ ਹੈ, ਬਰੋਟਾ ਹੈ, ਠੀਕ ਹੈ ਠੀਕ ਹੈ ਚੀਨੀ ਹੈ, ਤੇ ਬਰਬਰੀ ਕਿਹੜੀ ਹੈ, ਉਹ ਪਾਰ ਜਿਹੜੀ ਉਹ ਬਰਬਰੀ ਹੈ ਪਿੱਛੇ, ਉਹ ਦੋ ਅੱਛਾ ਨਿੱਕੀਆਂ ਕੰਨਾਂ ਵਾਲੀਆਂ ਬਰਬਰੀਆਂ ਨਾ, ਠੀਕ ਹੈ ਤੇ ਖੁਰਾਕ ਠੀਕ ਹੋਣੀਆਂ ਪਈਆਂ ਨਾ, ਸਹੀ ਹੈ ਤੇ ਲੇਲੇ ਵੀ ਛਾਏ ਹੋਏ ਨਾ, ਕੋਈ ਕੁਰਬਾਨੀ ਸ਼ੁਰਬਾਨੀ ਵੀ ਦੇਣਾ ਹੈ ਕੋਈ ਨੀ, ਕੁਰਬਾਨੀ ਦਾ ਇਸ ਕੁਰਬਾਨੀ ਦਾ ਅਗਲੀ ਦਾ ਅਗਲੀ ਦਾ ਕੁਰਬਾਨੀ ਦਾ ਸਹੀ ਹੈ ਸੋ ਰੱਖੇ, ਠੀਕ ਹੈ ਕਹਿੰਦੇ ਉਹ ਲੇਲੇ ਵੀ ਚਾਹੀਦਾ ਬੱਕਰੀਆਂ ਵੀ ਸਾਰੇ ਨਾ 15 ਹੀ, ਠੀਕ ਹੈ ਹੋਰ ਵਧਾ ਸੋ ਕਮੀ ਆਈ ਹੈ ਬੂਨ ਸੂਰਤ ਹਾਲ ਚੈੱਕ ਕਰ ਸੋ, ਪਹਿਲੇ ਕਮਯਾਬ ਹੋਣੀਆਂ ਨੇ ਫਿਰ ਮਤਲਬ ਸਟੈਪ ਅਗਲਾ ਚੁੱਕ ਸੋ ਹੈ, ਸਹੀ ਹੈ ਮਾਸ਼ਾਅੱਲਾ। ਹਾਂਜੀ ਮਾਸ਼ਾਅੱਲਾ ਇਸ ਵਾਰ ਚੈੱਕ ਕੀਤੀ ਹੁਣ ਬੱਕਰੀਆਂ ਕੋਈ ਬੰਡਾ ਭਾਈਆਂ ਬਾਹਿਆ ਤਾਂ ਉਹ ਮਾਸ਼ਾਅੱਲਾ ਬੰਡਾ ਖਾਣੀਆਂ ਵੀ ਹਨ, ਅਤੇ ਕੋਈ ਬੱਕਰੀਆਂ ਦੱਸੀਆਂ ਨੇ ਕਿ ਰਾਜਨਪੂਣੀ ਹੈ ਵਿੱਚ ਰਾਜਨਪੂਣੀ, ਅਤੇ ਕੋਈ ਬਰਬਰੀ ਹੈ ਵਿੱਚ, ਅਤੇ ਚੀਨੀ ਬੱਕਰੀ ਹੈ, ਤਾਂ ਮਾਸ਼ਾਅੱਲਾ ਹਰ ਨਸਲ ਨਹੀਂ ਬੱਕਰੀ ਇੱਕ ਸਟੈਪ ਜਾਂ ਦੋ ਦੋ ਸਟੈਪ ਜਾਂਦੀ ਹੈ ਉਹਨੇ ਕਿ ਚੈੱਕ ਕਰਨਾ ਚਾਹੁੰਦੇ ਨੇ ਕਿ ਵੀ ਨਸਲ ਕਿਹੜੀ ਤਾਂ ਕਮਯਾਬ ਹੋਣੀ ਹੈ, ਅਤੇ ਦੋ ਪੱਠੋਂ ਪੱਲੇ ਪੌੜੀਆਂ ਨੂੰ ਚੈੱਕ ਕਰੀ ਸਕਦੇ ਹੋ, ਇਹਨਾਂ ਦਾ ਵਜ਼ਨ 5-5-6 ਕਿਲੋ ਹੈ ਮਾਸ਼ਾਅੱਲਾ, ਅਤੇ ਇਸ ਵਾਸਤੇ ਆਉਂਦੀ ਉਸ ਨੇ ਕਿ ਜਿਹੜਾ ਨਾ ਮੁਖਤਲਿਫ ਕਿਸਮ ਦੀਆਂ ਕਿ ਜਿਹੜਾ ਨਾ ਪਤਾ ਲੱਗਿਆ ਇੱਥੇ ਬੱਕਰੀ ਕਿਹੜੀ ਕਮਯਾਬ ਹੈ, ਬਰਬਰੀ ਕਮਯਾਬ ਹੈ, ਰਾਜਨਪੁਰੀ ਕਮਯਾਬ ਹੈ, ਜਾਂ ਮੱਖੀ ਚੀਨੀ ਕਮਯਾਬ ਹੈ, ਲੇਲੇਦਾਰ ਜਗ੍ਹਾ ਕਮਯਾਬ ਹਨ, ਅਤੇ ਇਸ ਵਾਸਤੇ ਜਿਹੜਾ ਦੋ ਦੋ ਸਟੈਪ ਵਿੱਚ ਆਉਂਦੀਆਂ ਸਨ ਬੱਕਰੀਆਂ, ਮਾਸ਼ਾਅੱਲਾ ਤਕਰੀਬਨ ਸਾਰੀਆਂ ਬੱਕਰੀਆਂ ਕਮਯਾਬ ਹੀ ਹਨ, ਆ ਨਾਕਾਮ ਤਾਂ ਕੋਈ ਨਹੀਂ, ਕੋਈ ਬਿਮਾਰ ਹੋਈਆਂ ਮੈਡੀਸਨ ਦਿੱਤੀਆਂ ਹਨ, ਅਤੇ ਮਾਸ਼ਾਅੱਲਾ ਠੀਕ ਹਨ ਬੱਕਰੀਆਂ, ਬੰਡਾ ਸ਼ੰਡਾ ਵੀ ਖਾਣੀਆਂ ਹਨ, ਅਤੇ
ਦੂਰੋਂ ਕਾਫੀ ਆਉਂਦੀਆਂ ਉਸਨੇ ਸਰ, ਉੱਥੇ ਨਾ ਪੱਠਾ ਹੋਰ ਹੈ, ਇੱਥੇ ਨਾ ਪੱਠਾ ਹੋਰ ਹੈ, ਆਹ ਖਾਣੇ ਨਾ ਮਤਲਬ ਜਿਹੜਾ ਨਾ ਬਣੇ ਨਾ ਤਰੀਕਾ ਹੋਰ ਹੈ ਸਾਰਾ ਸਿਸਟਮ। ਉੱਥੇ ਫਾਰਮ ਬੜੇ ਬੜੇ ਸ਼ੈੱਡ ਹੋਣੇ ਨੇ, ਇਹ ਛੋਟਾ ਫਾਰਮ ਹੈ। ਤਾਂ ਮਾਸ਼ਾਅੱਲਾ ਇਹ ਵੀ ਐਕਟਿਵ ਬੱਕਰੀਆਂ ਸਾਰੀਆਂ ਮਾਸ਼ਾਅੱਲਾ ਸਹੀ ਜਾ ਰਹੀਆਂ। ਅਤੇ ਇਨਸ਼ਾਅੱਲਾ ਨੈਕਸਟ ਵੀਡੀਓ ਨਾਲ ਨਾ ਨੈਕਸਟ ਵਲੌਗ ਨਾਲ ਛੇ ਤੋਂ ਅੱਛੇ ਵਲੌਗ ਨਾਲ ਹਾਜ਼ਰ ਹੋ ਸਾਂ। ਤਾਂ ਲਾਜ਼ਮੀ ਚੈਨਲ ਸਬਸਕ੍ਰਾਈਬ ਕਰਨਾ ਹੈ, ਸ਼ੇਅਰ ਕਰਨਾ ਹੈ, ਤਾਂ ਉਸ ਅਫਜ਼ਾਈ ਵੀ ਲਾਜ਼ਮੀ ਕਰਨੀ ਹੈ। ਇਨਸ਼ਾਅੱਲਾ ਨੈਕਸਟ ਅੱਛੀਆਂ ਅੱਛੀਆਂ ਵੀਡੀਓ ਤੁਸੀਂ ਜਿਹੜਾ ਮੈਂ ਦੱਸਾਂ, ਤਾਂ ਮਿਲੀ ਉਹ ਇਜਾਜ਼ਤ ਇਨਸ਼ਾਅੱਲਾ ਨੈਕਸਟ ਵੀਡੀਓ 'ਚ ਫਿਰ ਹਾਜ਼ਰ ਹੋ ਸਾਂ। ਅੱਲਾ ਹਾਫਿਜ਼।